ਕਰਾਂ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਪਿਆਰੇ ਬੱਚਿਓ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲਿਖਣਾ ਵੀ ਇੱਕ ਕਲਾ ਹੈ। ਇਸ ਕਲਾ ਨੂੰ ਸਿੱਖਣਾ ਬਹੁਤ ਜ਼ਰੂਰੀ ਹੈ। ਇਸ ਕਲਾ ਨੂੰ ਸਿੱਖਣ ਨਾਲ ਭਾਸ਼ਾ ਵਿੱਚ ਸੰਖੇਪਤਾ ਅਤੇ ਸੁੰਦਰਤਾ ਆਉਂਦੀ ਹੈ। ਇਸ ਨਾਲ ਸਮੇਂ ਅਤੇ ਕਾਗਜ਼ ਦੀ ਬਚਤ ਹੁੰਦੀ ਹੈ। ਇਹ ਕਲਾ ਸੰਖੇਪ ਰਚਨਾ ਵਿੱਚ ਬਹੁਤ ਫਾਇਦੇਮੰਦ ਸਾਬਤ ਹੁੰਦੀ ਹੈ। ਪੜ੍ਹੋ, ਸਮਝੋ ਅਤੇ ਯਾਦ ਕਰੋ। ਕੰਮ ਤੋਂ ਜੀ ਚੁਰਾਉਣ ਵਾਲਾ ਕੰਮ ਚੋਰ, ਲੋਹੇ ਦਾ ਕੰਮ ਕਰਨ ਵਾਲਾ ਲੋਹਾਰ, ਲੱਕੜ ਦਾ ਕੰਮ ਕਰਨ ਵਾਲਾ ਤਰਖਾਣ, ਸੋਨੇ ਦਾ ਕੰਮ ਕਰਨ ਵਾਲਾ ਸੁਨਿਆਰਾ, ਮਿੱਟੀ ਦੇ ਭਾਂਡੇ ਬਣਾਉਣ ਵਾਲਾ ਕੁਮਿਆਰ, ਬਹੁਤ ਮਿਹਨਤ ਕਰਨ ਵਾਲਾ ਮਿਹਨਤੀ, ਜੋ ਮੁਸ਼ਕਲ ਨਾਲ ਮਿਲੇ ਦੁਰਲੱਭ, ਜੋ ਆਸਾਨੀ ਨਾਲ ਮਿਲ ਜਾਵੇ ਸੁਲਭ, ਜੋ ਵਿਖਾਈ ਨਾ ਦੇਵੇ ਅਗੋਚਰ, ਜਿਸ ਦਾ ਅੰਤ ਹੀ ਨਾ ਹੋਵੇ ਅਨੰਤ, ਜਿਸ ਦੇ ਔਲਾਦ ਨਾ ਹੋਵੇ ਔਤਰਾ, ਜਿਸ ਦੇ ਔਲਾਦ ਹੋਵੇ ਸੌਂਤਰਾ, ਜਿਹੜਾ ਆਦਮੀ ਕਵਿਤਾ ਲਿਖਦਾ ਹੋਵੇ ਕਵੀ, ਕਹਾਣੀਆਂ ਲਿਖਣ ਵਾਲਾ ਕਹਾਣੀਕਾਰ, ਜਿਹੜਾ ਨਾਵਲ ਲਿਖਦਾ ਹੋਵੇ ਨਾਵਲਕਾਰ, ਜਿਹੜਾ ਬਹੁਤ ਗੱਪਾਂ ਮਾਰਦਾ ਹੋਵੇ ਗੱਪੀ, ਜੋ ਕੁਝ ਨਾ ਜਾਣਦਾ ਹੋਵੇ ਅਗਿਆਨੀ, ਰੱਬ ਨੂੰ ਮੰਨਣ ਵਾਲਾ ਆਸਤਕ, ਰੱਬ ਨੂੰ ਨਾ ਮੰਨਣ ਵਾਲਾ ਨਾਸਤਕ, ਜਿਸ ਦਾ ਹੋਣਾ ਸੰਭਵ ਨਾ ਹੋਵੇ ਅਸੰਭਵ, ਜੋ ਸਹਿਣ ਨਾ ਕੀਤਾ ਜਾ ਸਕਦਾ ਹੋਵੇ ਅਸਹਿ, ਜੋ ਕਦੀ ਨਾ ਥੱਕਦਾ ਹੋਵੇ ਅਣਥੱਕ, ਜਿਹੜਾ ਪਾਠ ਲਗਾਤਾਰ ਹੁੰਦਾ ਰਹੇ ਅਖੰਡ ਪਾਠ, ਆਗਿਆ ਦਾ ਪਾਲਣ ਕਰਨ ਵਾਲਾ ਆਗਿਆਕਾਰੀ, ਜਦੋਂ ਮੀਂਹ ਨਾ ਪਵੇ ਔੜ, ਜਦੋਂ ਲਗਾਤਾਰ ਮੀਂਹ ਪਵੇ ਝੜੀ, ਜੋ ਕਿਸੇ ਦੀ ਕੀਤੀ ਨੇਕੀ ਨੂੰ ਨਾ ਜਾਣੇ ਅਕਿਰਤ ਕਣ, ਪੰਜਾਬ ਦਾ ਰਹਿਣ ਵਾਲਾ ਪੰਜਾਬੀ, ਭਾਰਤ ਵਿੱਚ ਰਹਿਣ ਵਾਲੇ ਭਾਰਤੀ, ਭਾਸ਼ਣ ਸੁਣਨ ਵਾਲਾ ਸਰੋਤਾ, ਅਣਖ ਲਈ ਮਰ ਮਿਟਣ ਵਾਲਾ ਅਣਖੀਲਾ, ਜੋ ਸਦਾ ਚੜ੍ਹਦੀਆਂ ਕਲਾ ਵਿੱਚ ਰਹੇ ਆਸ਼ਾਵਾਦੀ, ਉਹ ਗੱਲ ਜਿਹੜੀ ਦੁਨੀਆਂ ਨਾਲ ਬੀਤੀ ਹੋਵੇ ਜੱਗ ਬੀਤੀ, ਉਹ ਗੱਲ ਜਿਹੜੀ ਆਪਣੇ ਨਾਲ ਬੀਤੀ ਹੋਵੇ ਆਪ ਬੀਤੀ, ਜਿਸ ਵਿੱਚ ਸਾਰੀਆਂ ਸ਼ਕਤੀਆਂ ਹੋਣ ਸਰਵ ਸ਼ਕਤੀਮਾਨ, ਜੋ ਅਖਬਾਰ ਹਫ਼ਤੇ ਪਿੱਛੋਂ ਨਿਕਲੇ ਸਪਤਾਹਕ ਜਾਂ ਹਫ਼ਤਾਵਾਰੀ, ਦੇਸ਼ ਦੀ ਖਾਤਰ ਜਾਨ ਵਾਰਨ ਵਾਲਾ ਸ਼ਹੀਦ, ਪਿੰਡ ਦੀ ਸਾਂਝੀ ਜ਼ਮੀਨ ਸ਼ਾਮਲਾਟ, ਇੱਕੋ ਵਾਰ ਜੰਮੇ ਦੋ ਬੱਚੇ ਜੋੜੇ, ਜੋ ਮਾਸ ਮੱਛੀ ਖਾਂਦਾ ਹੋਵੇ ਮਾਸਾਹਾਰੀ, ਜੋ ਮਾਸ ਮੱਛੀ ਨਾ ਖਾਂਦਾ ਹੋਵੇ ਸ਼ਾਕਾਹਾਰੀ, ਜਿਸ ਨੂੰ ਘੱਟ ਸੁਣਦਾ ਹੋਵੇ ਬੋਲਾ, ਜਿਹੜਾ ਬੋਲ ਨਾ ਸਕੇ ਗੂੰਗਾ, ਪਤੀ ਦਾ ਵੱਡਾ ਭਰਾ ਜੇਠ, ਪਤੀ ਦਾ ਛੋਟਾ ਭਰਾ ਦਿਓਰ, ਜਿਸ ਨੂੰ ਮਿਟਾਇਆ ਨਾ ਜਾ ਸਕੇ ਅਮਿਟ। ਯਾਦ ਰੱਖੋ ਜੀ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲਿਖਣ ਨਾਲ ਭਾਸ਼ਾ ਵਿੱਚ ਸੰਖੇਪਤਾ ਆਉਂਦੀ ਹੈ। ਇਹ ਕਲਾ ਸੰਖੇਪ ਰਚਨਾ ਕਰਨ ਲਈ ਬਹੁਤ ਲਾਭਦਾਇਕ ਸਿੱਧ ਹੁੰਦੀ ਹੈ।